पाठ पहला सेहत अते सफाई। बच्चों सेहत अते सफाई दा आपस विच सीधा संबंध है। चंगी सेहत लई सानू अपनी अते अपने आले दुआले दी सफाई रखनी पवेगी। आओ पाठ पढ़ते हाँ। कूड़ा, कीटाणु अते बीमारियां। बच्चों तुसी बीमारी दी छुट्टी दे बिना पत्र विच अक्सर लिखते हो कि मैं स्कूल नहीं आ सकता जा सकती क्योंकि मैनू बुखार हो गया है। कि तुसी दस सकते हो कि बुखार किवें हो जाता है? बच्चों बुखार, जुकाम, खांसी सानू कीटाणुआं नाल हुंदा है। कीटाणुआं नाल बुखार, जुकाम, खांसी ही नहीं सगो होर भी बहुत सारियां बीमारियां होंदियां हन, जिवें टाइफाइड, हैजा, पेचस, खसरा आदि। कीटाणु वक्-वक् ढंगां नाल आले दुआले दी गंदगी तों साडे नूहां अते हत्थां तक पहुंच जांदे हन। है इन्ने कीटाणु, हुण की बनू? बच्चों असी हत्थां नाल वक्-वक् चीजां नूं छूंदे हाँ, इस नाल कई बार कीटाणु साडे हत्थां ते आ जांदे हन। जिस तों बचण दा सही तरीका साबण नाल हत्थां नूं धोना है। कीटाणु सूखम होण करके अक्खां राहीं दिखाई नहीं दिंदे, सगों विशेष उपकरणां राहीं ही इन्हां नूं देखिया जा सकता है। आओ समझदे हाँ किवें। कीटाणु अक्सर हत्थां राहीं फैलदे हन। नक, मूंह, हत्थां, अक्खां तों खंघन, छिकन अते अक्खां मलन ते हत्थां राहीं दूजिआं तक। इस दा बचाव करन लई खंघन छिकन समय रुमाल दी वरतों करो। बीमार व्यक्ति दे पखाने तों दूजे व्यक्तियां तक संपर्क राहीं। इस तों बचाव लई पखाने तों बाद हथ चंगी तरह साबण नाल धोना। जानवरां तों भोजन तक छूण ते जिस दा बचाव है हथ धोना। कच्चे भोजन तों बाकी भोजन तक हत्थां राहीं बचा। भोजन पका के खाना, फल चंगी तरह धो के खाना। हत्थां तों भोजन तक किवें? गंदे हत्थां नाल भोजन पकाउण अते खाण नाल बचा। हमेशा भोजन पकाउण अते खाण तों पहलां हथ धोना। सो बच्चो गंदे हत्थां नाल सानू अख, नक, मूंह आदि नूं छूना नहीं चाहीदा क्योंकि इन्हां राहीं कीटाणु बड़ी आसानी नाल साडे शरीर अंदर दाखल हो जांदे हन। सो सानू हत्थां दी चंगी तरह सफाई रखनी चाहीदी है। मनकरण नूं इह सर्टिफिकेट मिलिया है क्योंकि उसने इह सब कर लिया है। कि तुसी भी अजिहा सर्टिफिकेट लैणा चाहुंदे हो? मैं कीटाणु मुक्त हाँ। ना मनकरण, जमात पंजवीं। मैं अपने हाथ समय समय ते धोंदा रहिंदा हाँ। मैं हर रोज नहाउंदा हाँ। मैं साफ सुथरे कपड़े पाउंदा हाँ। मैं अपने दंद चंगी तरह साफ करदा हाँ। मेरा घर अते आला दुआला साफ सुथरा है। मैं फल अते सब्जियां नूं धो के खांदा हाँ। बच्चों जिथे सफाई होवेगी उथे कीटाणु नहीं होंगे। क्रिया एक, हाथ मिलाओ। जमात दे सारे बच्चों नूं एक गोल चक्कर विच खड़े करो। एक बच्चे दे हाथ ते टेलकम पाउडर पाओ। उस बच्चे नूं अगले बच्चे नाल हाथ मिलाउण लई कहो। इस तरह ये हाथ मिलाउण दा सिलसिला अग्गे जारी रखो जदों तक सारे बच्चे हाथ ना मिला लैण। हुण बच्चों नूं अपनी कापी, किताब, पेन, पेंसिल आदि फड़न लई कहो। बच्चों नूं दसो कि जिस तरह पाउडर एक बच्चे दे हाथ तों दूजे बच्चे दे हत्थां विच चला जांदा है अते चीजां छूण ते चीजां विच चला जांदा है, कीटाणु भी इसे तरह एक तों दूजे तक हत्थां राहीं इसे तरह फैलदे हन। खाली थावां भरो। नंबर एक, कीटाणु अक्सर डैश राहीं फैलदे हन। अखां जां हत्थां? सही जवाब है हत्थां। नंबर दो, खंघन छिकन समय डैश दी वरतों करनी चाहीदी है। हत्थां जां रुमाल? सही उत्तर है रुमाल। नंबर तीन, पखाने तो बाद हाथ चंगी तरह डैश नाल धोने चाहिए हन। साबन जां मिट्टी? साबन। नंबर चार, कीटाणु जानवरों तो भोजन तक डैश ते फैलते हैं। छून जां खान? छून। सुखदीप ने घर विच कुत्ता रख्या होया है। ओह हर रोज उस नाल खेडता है।
अचानक ਉਹ ਬਿਮਾਰ ਪੈ ਗਿਆ ਅਤੇ ਡਾਕਟਰ ਕੋਲ ਗਿਆ। ਡਾਕਟਰ ਨੇ ਉਸ ਨੂੰ ਬਿਮਾਰ ਹੋਣ ਦਾ ਕਾਰਨ ਦੱਸਿਆ। ਹੇਠ ਲਿਖੇ ਕਾਰਨਾਂ ਵਿੱਚੋਂ ਸਹੀ ਕਾਰਨ ਦੀ ਚੋਣ ਕਰੋ। ਘਰ ਵਿੱਚ ਕੁੱਤਾ ਰੱਖਣਾ, ਕੁੱਤੇ ਨਾਲ ਖੇਡਣਾ, ਕੁੱਤੇ ਨਾਲ ਖੇਡਣ ਤੋਂ ਬਾਅਦ ਹੱਥ ਨਾ ਧੋਣਾ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਸਹੀ ਕਾਰਨ ਹੈ ਕੁੱਤੇ ਨਾਲ ਖੇਡਣ ਤੋਂ ਬਾਅਦ ਹੱਥ ਨਾ ਧੋਣਾ। ਆਓ ਸਮਝ ਪਰਖੀਏ। ਨੰਬਰ 1, ਕੀਟਾਣੂ ਕਿਵੇਂ ਫੈਲਦੇ ਹਨ? ਛੂਣ ਨਾਲ, ਖੰਘਣ ਜਾਂ ਛਿੱਕਣ ਨਾਲ, ਹਵਾ ਨਾਲ ਜਾਂ ਇਹਨਾਂ ਸਾਰਿਆਂ ਨਾਲ? ਸਹੀ ਜਵਾਬ ਹੈ ਇਹਨਾਂ ਸਾਰਿਆਂ ਨਾਲ। ਨੰਬਰ 2, ਕੀਟਾਣੂਆਂ ਤੋਂ ਬਚਣ ਲਈ ਮੁੱਢਲਾ ਇਲਾਜ ਕੀ ਹੈ? ਬਾਹਰ ਨਾ ਜਾਣਾ, ਨੱਕ ਢੱਕ ਕੇ ਰੱਖਣਾ, ਕਿਸੇ ਦੇ ਨੇੜੇ ਨਾ ਜਾਣਾ, ਸਵੱਛਤਾ। ਸਹੀ ਜਵਾਬ ਹੈ ਸਵੱਛਤਾ। ਨੰਬਰ 3, ਇਹਨਾਂ ਵਿੱਚੋਂ ਕਿਹੜੀ ਬਿਮਾਰੀ ਕੀਟਾਣੂਆਂ ਨਾਲ ਨਹੀਂ ਹੁੰਦੀ? ਡਾਇਰੀਆ, ਜ਼ੁਕਾਮ, ਅੰਦਰਾਤਾ ਜਾਂ ਟੀਬੀ? ਸਹੀ ਜਵਾਬ ਹੈ ਕੀੜੀ, ਅੰਦਰਾਤਾ। ਨੰਬਰ 4, ਕੀਟਾਣੂ ਕਿੱਥੇ ਰਹਿੰਦੇ ਹਨ? ਹਵਾ ਵਿੱਚ, ਪਾਣੀ ਵਿੱਚ, ਮਿੱਟੀ ਵਿੱਚ? ਹਰ ਥਾਂ। ਸਹੀ ਉੱਤਰ ਹੈ ਹਰ ਥਾਂ। ਐੜਾ, ਹਵਾ, ਪਾਣੀ, ਭੋਜਨ ਅਤੇ ਸੇਧ। ਕਹਾਣੀ, ਇੱਕ ਦਿਨ ਹਵਾ ਅਤੇ ਪਾਣੀ ਆਪਸ ਵਿੱਚ ਦੁੱਖ ਸੁੱਖ ਕਰਨ ਲੱਗੇ। ਹਵਾ ਆਖਣ ਲੱਗੀ, ਪਾਣੀ ਵੀਰੇ ਕੀ ਗੱਲ ਹੈ, ਇੰਨਾ ਉਦਾਸ ਕਿਉਂ ਦਿਖ ਰਿਹਾ ਹੈ? ਪਾਣੀ ਚੁੱਪ ਰਿਹਾ, ਜਿਵੇਂ ਦੁੱਖ ਸਾਂਝਾ ਕਰਨ ਲਈ ਸ਼ਬਦ ਨਾ ਮਿਲ ਰਹੇ ਹੋਣ। ਕੋਲ ਹੀ ਪਲੇਟ ਵਿੱਚ ਪਿਆ ਭੋਜਨ ਬੋਲਿਆ, ਕੀ ਕਰੇ ਵਿਚਾਰਾ, ਉਸਦਾ ਦੁੱਖ ਵੱਡਾ ਹੈ। ਮਨੁੱਖ ਨੇ ਇਸ ਨੂੰ ਗੰਦਗੀ ਅਤੇ ਰਸਾਇਣਾਂ ਨਾਲ ਮੈਲਾ ਅਤੇ ਜ਼ਹਿਰੀਲਾ ਕਰ ਦਿੱਤਾ ਹੈ। ਸੱਚਮੁੱਚ ਹਵਾ ਭੈਣੇ, ਮੈਂ ਤਾਂ ਆਪਣੇ ਗੁਣ ਹੀ ਗਵਾ ਬੈਠਾ ਹਾਂ। ਕਿੰਨਾ ਪਾਕ ਤੇ ਪਵਿੱਤਰ ਸਮੈਂ, ਠੰਡਾ ਅਤੇ ਮਿੱਠਾ ਵੀ। ਯਾਦ ਕਰੋ ਕਿੰਨਾ ਵਿਸ਼ਾਲ ਸਰੀਰ ਸੀ ਮੇਰਾ, ਵਿਅਰਥ ਵਹਾਉ ਕਾਰਨ ਕਿੰਨਾ ਸੁੰਗੜ ਗਿਆ ਹੈ। ਹਵਾ ਨੇ ਕਿਹਾ, ਮੇਰੀ ਹਾਲਤ ਵੀ ਤੇਰੇ ਜਿਹੀ ਹੀ ਹੈ। ਅਣਗਿਣਤ ਵਾਹਨਾਂ ਅਤੇ ਫੈਕਟਰੀਆਂ ਦੇ ਗੰਦੇ ਧੂੰਏ ਕਾਰਨ ਮੇਰੀ ਸ਼ੁੱਧਤਾ ਵੀ ਖਤਮ ਹੋ ਰਹੀ ਹੈ। ਮੈਨੂੰ ਤਾਂ ਇਸ ਸੋਚ ਨੇ ਤੰਗ ਕੀਤਾ ਹੋਇਆ ਹੈ ਕਿ ਮਨੁੱਖ ਦਾ ਕੀ ਬਣੂ, ਕਿੰਨੀ ਕੁ ਦੇਰ ਮੈਂ ਇਸ ਦੇ ਫੇਫੜਿਆਂ ਵਿੱਚ ਤਾਜ਼ਗੀ ਭਰ ਸਕਾਂਗੀ। ਮੇਰੇ ਵਿੱਚ ਵੀ ਮਨੁੱਖੀ ਸਾਹ ਚਲਾਉਣ ਵਾਲਾ ਤੱਤ ਪਹਿਲਾਂ ਨਾਲੋਂ ਬਹੁਤ ਘਟ ਗਿਆ ਹੈ। ਸਹੀ ਗੱਲ ਹੈ ਹਵਾ ਭੈਣੇ, ਭੋਜਨ ਕਹਿਣ ਲੱਗਾ, ਮੇਰੀ ਵੀ ਹਾਲਤ ਕੋਈ ਬਹੁਤੀ ਵਧੀਆ ਨਹੀਂ। ਪਾਣੀ ਦੇ ਜ਼ਹਿਰੀਲਾਪਨ ਅਤੇ ਕੀਟਨਾਸ਼ਕਾਂ ਕਾਰਨ ਮੇਰਾ ਸਵਾਦ ਅਤੇ ਪੋਸ਼ਕ ਤੱਤ ਵੀ ਖਤਮ ਹੋ ਰਹੇ ਹਨ। ਮੈਨੂੰ ਤਾਂ ਇਹ ਫਿਕਰ ਲੱਗਾ ਹੋਇਆ ਹੈ ਕਿ ਮਨੁੱਖ ਮੈਨੂੰ ਖਾ ਕੇ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਿਹਾ ਹੈ। ਪਤਾ ਨਹੀਂ ਮਨੁੱਖ ਨੂੰ ਸੋਝੀ ਕਿਉਂ ਨਹੀਂ ਆ ਰਹੀ। ਸਾਡੇ ਪ੍ਰਤੀ ਵਰਤੀ ਜਾ ਰਹੀ ਅਣਗਹਿਲੀ ਅਤੇ ਲਾਲਚੀ ਸੋਚ ਦਾ ਉਹ ਆਪ ਹੀ ਸ਼ਿਕਾਰ ਹੋ ਰਿਹਾ ਹੈ। ਭੁੱਲ ਗਿਆ ਹੈ ਕਿ ਸਿਹਤ ਹੀ ਸਰਮਾਇਆ ਹੈ। ਬੱਚਿਓ, ਪਾਣੀ ਅਤੇ ਹਵਾ ਦੇ ਦੂਸ਼ਿਤ ਹੋਣ ਕਾਰਨ ਸਾਡਾ ਭੋਜਨ ਵੀ ਦੂਸ਼ਿਤ ਹੋ ਚੁੱਕਾ ਹੈ। ਕਿਰਿਆ 1, ਕਹਾਣੀ ਦਾ ਰੋਲ ਪਲੇ। ਬੱਚਿਓ, ਇਸ ਕਹਾਣੀ ਨੂੰ ਤੁਸੀਂ ਪਾਤਰਾਂ ਦੇ ਰੂਪ ਵਿੱਚ ਵੀ ਨਿਭਾ ਸਕਦੇ ਹੋ। ਕਿਰਿਆ 2, ਹਵਾ, ਪਾਣੀ ਅਤੇ ਭੋਜਨ ਆਪਣੀ ਵਿਗੜੀ ਹੋਈ ਹਾਲਤ ਕਾਰਨ ਬਹੁਤ ਪਰੇਸ਼ਾਨ ਹਨ। ਹਵਾ ਪਰੇਸ਼ਾਨ ਹੈ ਕਿਉਂਕਿ ਅਣਗਿਣਤ ਵਾਹਨਾਂ ਅਤੇ ਫੈਕਟਰੀਆਂ ਦੇ ਗੰਦੇ ਧੂੰਏ ਕਾਰਨ ਹਵਾ ਦੀ ਸ਼ੁੱਧਤਾ ਖਤਮ ਹੋ ਰਹੀ ਹੈ। ਪਾਣੀ ਗੰਦਗੀ ਅਤੇ ਰਸਾਇਣਾਂ ਕਾਰਨ ਮੈਲਾ ਅਤੇ ਜ਼ਹਿਰੀਲਾ ਹੋ ਗਿਆ ਹੈ। ਭੋਜਨ, ਪਾਣੀ ਦੇ ਜ਼ਹਿਰੀਲੇਪਨ ਅਤੇ ਕੀਟਨਾਸ਼ਕਾਂ ਕਾਰਨ ਭੋਜਨ ਵਿਚਲੇ ਪੋਸ਼ਕ ਤੱਤ ਖਤਮ ਹੋ ਰਹੇ ਹਨ। ਕਿਰਿਆ 3, ਆਓ ਤਿਆਰ ਕਰੀਏ ਹਵਾ ਅਤੇ ਪਾਣੀ ਦੇ ਪ੍ਰਦੂਸ਼ਣ ਸੰਬੰਧੀ ਜਾਗਰੂਕਤਾ ਰੈਲੀ ਕੱਢਣ ਲਈ ਬੈਨਰ ਅਤੇ ਸਲੋਗਨ। ਇਹ ਦੱਸੋ, ਕਹਾਣੀ ਦੇ ਆਧਾਰ ਤੇ ਦੱਸੋ ਕਿ ਭੋਜਨ ਦੀ ਵਿਗੜੀ ਹੋਈ ਹਾਲਤ ਕਾਰਨ ਉਸ ਵਿੱਚ ਕੀ ਵੱਧ ਗਿਆ ਹੈ ਅਤੇ ਕੀ ਘਟ ਗਿਆ ਹੈ। ਵੱਧ ਗਿਆ ਹੈ ਜ਼ਹਿਰੀਲਾਪਨ ਅਤੇ ਘਟ ਗਿਆ ਹੈ ਪੋਸ਼ਕ ਤੱਤ ਅਤੇ ਸਵਾਦ। ਹਵਾ ਪ੍ਰਦੂਸ਼ਣ ਨੂੰ ਘੱਟ ਕਰਨ ਲਈ ਵਾਹਨਾਂ ਦੀ ਵਰਤੋਂ ਤਰਜੀਹ ਦਾ ਕਿਹੜਾ ਵਿਕਲਪ ਸਹੀ ਹੈ ਅਤੇ ਕਿਉਂ? ਬੱਚਿਓ, ਇਹਨਾਂ ਦੋਨਾਂ ਵਿੱਚੋਂ ਪਹਿਲਾ ਵਿਕਲਪ ਸਹੀ ਹੈ। ਅਗਰ ਨਜ਼ਦੀਕ ਜਾਣਾ ਹੋਵੇ ਤਾਂ ਸਾਨੂੰ ਪੈਦਲ ਜਾਂ ਸਾਈਕਲ ਦੀ ਵਰਤੋਂ ਵਧੇਰੇ ਕਰਨੀ ਚਾਹੀਦੀ ਹੈ। ਘਰੇਲੂ ਵਾਹਨਾਂ ਨਾਲੋਂ ਸਾਨੂੰ ਪਬਲਿਕ ਸਾਧਨਾਂ ਦਾ ਵੱਧ ਪ੍ਰਯੋਗ ਕਰਨਾ ਚਾਹੀਦਾ ਹੈ। ਇਸ ਨਾਲ ਹਵਾ ਵਿਚਲਾ ਪ੍ਰਦੂਸ਼ਣ ਘਟੇਗਾ। ਆਓ ਸਮਝ ਪਰਖੀਏ। ਨੰਬਰ 1,
ਮਨੁੱਖ ਦੀ ਸਿਹਤ ਤੇ ਕੇਸ ਦੇ ਗੰਦੇ ਹੋਣ ਦਾ ਮਾਰੂ ਪ੍ਰਭਾਵ ਪੈਂਦਾ ਹੈ। ਹਵਾ, ਪਾਣੀ, ਭੋਜਨ ਜਾਂ ਇਹਨਾਂ ਸਾਰਿਆਂ ਦੇ? ਸਹੀ ਉੱਤਰ ਹੈ ਸੱਸਾ, ਇਹਨਾਂ ਸਾਰਿਆਂ ਦੇ। ਨੰਬਰ 2, ਜ਼ਹਿਰੀਲੀ ਹਵਾ ਨਾਲ ਕਿਸ ਚੀਜ਼ ਦਾ ਨੁਕਸਾਨ ਹੁੰਦਾ ਹੈ? ਭੋਜਨ ਤੱਤਾਂ ਦਾ, ਫੇਫੜਿਆਂ ਦਾ, ਫੈਕਟਰੀਆਂ ਦਾ, ਪਾਣੀ ਦਾ, ਸਫਾਈ? ਸਹੀ ਜਵਾਬ ਹੈ ਫੇਫੜਿਆਂ ਦਾ। ਈੜੀ, ਸਫਾਈ। ਸਕੂਲ ਦੀ ਸਫਾਈ ਲਈ ਕਮਰੇ, ਗਰਾਊਂਡ, ਦਫ਼ਤਰ, ਲਾਇਬ੍ਰੇਰੀ ਅਤੇ ਪਖਾਨੇ ਦੀ ਸਫਾਈ ਰੱਖਾਂਗੇ। ਕਮਰੇ ਦੀ ਸਫਾਈ ਲਈ ਬੈਂਚਾਂ ਦਾ ਸਹੀ ਰੱਖ ਰਖਾਵ, ਚਾਕ ਡਸਟਰ ਨੂੰ ਸਹੀ ਜਗ੍ਹਾ ਤੇ ਰੱਖਣਾ ਅਤੇ ਕਾਗਜ਼ ਪੈਨਸਲ ਦੇ ਛਿਲਕੇ ਡਸਟਬਿਨ ਵਿੱਚ ਸਿੱਟਣਾ। ਗਰਾਊਂਡ ਦੀ ਸਫਾਈ ਲਈ ਕੰਕਰ ਪੱਥਰ ਨੂੰ ਹਟਾਵਾਂਗੇ ਅਤੇ ਵਧੇ ਹੋਏ ਘਾਹ ਫੂਸ ਨੂੰ ਕੱਟਾਂਗੇ। ਦਫ਼ਤਰ ਦੀ ਸਫਾਈ ਲਈ ਕੁਰਸੀਆਂ, ਮੇਜ਼ ਅਤੇ ਰਜਿਸਟਰ ਨੂੰ ਸਾਫ਼ ਅਤੇ ਸਹੀ ਜਗ੍ਹਾ ਤੇ ਰੱਖਣਾ। ਲਾਇਬ੍ਰੇਰੀ ਦੀ ਸਫਾਈ ਲਈ ਕਿਤਾਬਾਂ, ਬੈਂਚ ਅਤੇ ਦਰੀ ਨੂੰ ਸਾਫ਼ ਸੁਥਰਾ ਰੱਖਣਾ। ਪਖਾਨਿਆਂ ਦੀ ਸਫਾਈ ਲਈ ਉਹਨਾਂ ਨੂੰ ਫਰਨੈਲ ਨਾਲ ਧੋਣਾ ਅਤੇ ਪਾਣੀ ਛੱਡ ਕੇ ਉਹਨਾਂ ਨੂੰ ਸਾਫ਼ ਰੱਖਣਾ। ਆਲੇ ਦੁਆਲੇ ਦੀ ਸਫਾਈ। ਆਲੇ ਦੁਆਲੇ ਵਿੱਚ ਸਾਡਾ ਗਲੀ ਮੁਹੱਲਾ ਅਤੇ ਬਗੀਚਾ ਆਉਂਦੇ ਹਨ। ਇਹਨਾਂ ਵਿੱਚ ਚਿੱਕੜ, ਕੂੜਾ ਅਤੇ ਘਾਹ ਫੂਸ ਨਹੀਂ ਹੋਣਾ ਚਾਹੀਦਾ। ਨਿੱਜੀ ਸਫਾਈ। ਨਿੱਜੀ ਸਫਾਈ ਵਿੱਚ ਸਰੀਰ, ਚਿਹਰੇ ਅਤੇ ਕੱਪੜਿਆਂ ਦੀ ਸਫਾਈ ਆ ਜਾਂਦੀ ਹੈ। ਸਰੀਰ ਦੀ ਸਫਾਈ ਵਿੱਚ ਵਾਲ ਸਾਬਣ ਨਾਲ ਧੋਣਾ ਅਤੇ ਉਹਨਾਂ ਨੂੰ ਕੰਘੀ ਕਰਨਾ। ਹੱਥਾਂ ਅਤੇ ਪੈਰਾਂ ਦੀ ਸਫਾਈ ਲਈ ਉਹਨਾਂ ਨੂੰ ਸਾਬਣ ਨਾਲ ਧੋਣਾ ਅਤੇ ਨਹੁੰ ਕੱਟਣਾ। ਚਿਹਰੇ ਦੀ ਸਫਾਈ ਵਿੱਚ ਅੱਖਾਂ ਦੀ ਸਫਾਈ, ਨੱਕ ਅਤੇ ਕੰਨ ਦੀ ਸਫਾਈ ਆ ਜਾਂਦੀ ਹੈ। ਕੰਨਾਂ ਦੀ ਸਫਾਈ ਗਿੱਲੇ ਕੱਪੜੇ ਦੇ ਪ੍ਰਯੋਗ ਨਾਲ ਜਾਂ ਈਅਰਬਰਡਸ ਨਾਲ। ਕੱਪੜਿਆਂ ਦੀ ਸਫਾਈ ਵਿੱਚ ਪਹਿਨਣ ਵਾਲੇ ਕੱਪੜੇ ਅਤੇ ਬਿਸਤਰੇ ਸਾਫ਼ ਰੱਖਾਂਗੇ। ਹੋਰ ਜਨਤਕ ਸਥਾਨ ਜਿਵੇਂ ਕਿ ਸੜਕ, ਪਾਰਕ, ਬੱਸ ਅੱਡਾ, ਰੇਲਵੇ ਸਟੇਸ਼ਨ, ਮਾਰਕੀਟ ਜਾਂ ਹਸਪਤਾਲ ਦੀ ਸਫਾਈ ਲਈ ਕੂੜਾ ਕਰਕਟ ਅਤੇ ਪਖਾਨੇ ਸਾਫ਼ ਰੱਖਾਂਗੇ। ਘਰ ਦੀ ਸਫਾਈ ਵਿੱਚ ਰਸੋਈ, ਕਮਰੇ, ਬਾਥਰੂਮ ਅਤੇ ਪਖਾਨਿਆਂ ਨੂੰ ਸਾਫ਼ ਰੱਖਣਾ। ਹੱਥ ਧੋਵੇ, ਬੇਫਿਕਰ ਹੋਵੇ। ਬੱਚਿਓ, ਅਸੀਂ ਆਪਣੇ ਹੱਥ ਸਾਬਣ ਨਾਲ ਸਾਫ਼ ਰੱਖਾਂਗੇ। ਸਫਾਈ ਦੇ ਨਿਯਮਾਂ ਨੂੰ ਅਪਣਾਓ। ਹੱਥ ਖਾਣਾ ਪਕਾਉਣ ਅਤੇ ਖਾਣ ਤੋਂ ਪਹਿਲਾਂ, ਨੱਕ ਸਾਫ਼ ਕਰਨ ਤੋਂ ਬਾਅਦ, ਪਖਾਨੇ ਜਾਣ ਤੋਂ ਬਾਅਦ, ਕੱਚੇ ਭੋਜਨ ਨੂੰ ਛੂਹਣ ਤੋਂ ਬਾਅਦ। ਬੱਚਿਓ, ਇਹਨਾਂ ਕਿਰਿਆਵਾਂ ਤੋਂ ਬਾਅਦ ਅਸੀਂ ਆਪਣੇ ਹੱਥ ਸਾਫ਼ ਕਰਾਂਗੇ। ਕਿਰਿਆ 1, ਖਾਲੀ ਥਾਵਾਂ ਭਰੋ। ਦੰਦ ਖਰਾਬ ਹੋਣ ਦੇ ਕਾਰਨ, ਦੰਦਾਂ ਨੂੰ ਬੁਰਸ਼ ਨਾ ਕਰਨਾ, ਖਾਣਾ ਖਾਣ ਤੋਂ ਬਾਅਦ ਕੁਰਲੀ ਨਾ ਕਰਨਾ, ਵਧੇਰੇ ਚਾਹ ਅਤੇ ਕਾਫੀ ਦਾ ਸੇਵਨ, ਟਾਫੀਆਂ, ਚਾਕਲੇਟ ਅਤੇ ਮਿੱਠੀਆਂ ਚੀਜ਼ਾਂ ਦੀ ਵਧੇਰੇ ਵਰਤੋਂ। ਮੰਤਵ। ਬੱਚਿਓ, ਜਦੋਂ ਅਸੀਂ ਸਫਾਈ ਦੇ ਘੇਰੇ ਵਿੱਚੋਂ ਬਾਹਰ ਨਿਕਲਦੇ ਹਾਂ ਤਾਂ ਅਸੀਂ ਕੀਟਾਣੂਆਂ ਦੀ ਪਕੜ ਵਿੱਚ ਆ ਜਾਂਦੇ ਹਾਂ ਅਤੇ ਕੀਟਾਣੂ ਬਹੁਤ ਤੇਜ਼ੀ ਨਾਲ ਫੈਲਦੇ ਹਨ। 2 ਫਲੈਸ਼ ਕਾਰਡਾਂ ਉੱਪਰ ਕੀਟਾਣੂ ਲਿਖੋ। ਇੱਕ ਚੱਕਰ ਬਣਾ ਕੇ ਉਸ ਵਿੱਚ ਸਫਾਈ ਲਿਖਾਂਗੇ। ਪੂਰੀ ਜਮਾਤ ਵਿੱਚੋਂ 2 ਬੱਚੇ ਅਲੱਗ ਕੀਤੇ ਜਾਣ, ਉਹਨਾਂ ਦੋਵਾਂ ਦੇ ਗਲ ਵਿੱਚ ਕੀਟਾਣੂ ਵਾਲਾ ਫਲੈਸ਼ ਕਾਰਡ ਪਾਇਆ ਜਾਵੇਗਾ। ਉਹ ਦੋਵੇਂ ਕੀਟਾਣੂ ਬਣਨਗੇ ਅਤੇ ਬਾਕੀ ਬੱਚੇ ਹੱਥ ਬਣਨਗੇ। ਹੱਥ ਬਣੇ ਬੱਚਿਆਂ ਨੂੰ ਸਫਾਈ ਵਾਲੇ ਚੱਕਰ ਵਿੱਚ ਖੜਾ ਕੀਤਾ ਜਾਵੇਗਾ ਤੇ ਫਿਰ ਕੀਟਾਣੂ ਬਣੇ ਬੱਚਿਆਂ ਨੂੰ ਹੱਥ ਫੜ ਕੇ ਦੌੜਨ ਅਤੇ ਹੱਥ ਬਣੇ ਬੱਚਿਆਂ ਨੂੰ ਫੜਨ ਲਈ ਕਿਹਾ ਜਾਵੇਗਾ। ਉਹ ਕੀਟਾਣੂ ਜਿਸ ਬੱਚੇ ਨੂੰ ਫੜ ਲੈਣਗੇ, ਉਹ ਵੀ ਉਹਨਾਂ ਕੀਟਾਣੂਆਂ ਦੇ ਨਾਲ ਹੱਥ ਫੜ ਕੇ ਦੌੜਨਗੇ। ਇਸ ਤਰ੍ਹਾਂ ਕੀਟਾਣੂਆਂ ਦੀ ਸੰਖਿਆ ਵੱਧਦੀ ਜਾਵੇਗੀ ਤੇ ਹੱਥਾਂ ਦੀ ਘਟਦੀ ਜਾਵੇਗੀ। ਅੰਤ ਵਿੱਚ ਸਾਰੇ ਹੱਥ ਫੜ ਹੋ ਜਾਣਗੇ। ਜਦੋਂ ਅਸੀਂ ਸਫਾਈ ਦੇ ਚੱਕਰ ਵਿੱਚੋਂ ਨਿਕਲਦੇ ਹਾਂ ਤਾਂ ਅਸੀਂ ਕੀਟਾਣੂਆਂ ਦੀ ਗ੍ਰਿਫਤ ਵਿੱਚ ਆ ਜਾਂਦੇ ਹਾਂ। ਇਹ ਦੱਸੋ, ਨਿੱਜੀ ਸਫਾਈ ਵਿੱਚ ਕੀ ਸ਼ਾਮਲ ਹੈ? ਬੱਚਿਓ, ਨਿੱਜੀ ਸਫਾਈ ਵਿੱਚ ਸਾਡੇ ਸਰੀਰ ਦੀ ਸਫਾਈ, ਚਿਹਰੇ ਦੀ ਸਫਾਈ ਅਤੇ ਕੱਪੜਿਆਂ ਦੀ ਸਫਾਈ ਸ਼ਾਮਲ ਹੈ। ਮੈਂ ਸਫਾਈ ਹਾਂ। ਮੈਂ ਹਰ ਥਾਂ ਰਹਿਣਾ ਚਾਹੁੰਦੀ ਹਾਂ, ਪਰ ਮੈਂ ਉੱਥੇ ਹੀ ਰਹਾਂਗੀ ਜਿੱਥੇ ਤੁਸੀਂ ਮੈਨੂੰ ਰੱਖਣਾ ਚਾਹੋਗੇ। ਤੁਸੀਂ ਮੈਨੂੰ ਕਿਹੜੇ ਕਿਹੜੇ ਥਾਵਾਂ ਤੇ ਰੱਖਣਾ ਚਾਹੋਗੇ ਅਤੇ ਦੱਸੋ ਉਹਨਾਂ ਥਾਵਾਂ ਵਿੱਚੋਂ ਮੈਂ ਕਿੱਥੇ ਹਾਂ ਤੇ ਕਿੱਥੇ ਨਹੀਂ ਹਾਂ? ਬੱਚਿਓ, ਤੁਸੀਂ ਸਥਾਨਾਂ ਦੀ ਸੂਚੀ ਤਿਆਰ ਕਰੋਗੇ ਅਤੇ ਦੇਖੋਗੇ ਉੱਥੇ ਸਫਾਈ ਹੈ ਜਾਂ ਨਹੀਂ ਹੈ। ਗਲਤ ਸਹੀ ਚੁਣੋ। ਨੰਬਰ 1, ਸਫਾਈ ਰੱਖਣਾ ਸਰਕਾਰ ਦੀ ਜ਼ਿੰਮੇਵਾਰੀ ਹੈ। ਗਲਤ। ਸਫਾਈ ਕਰਨ ਨਾਲੋਂ ਸਫਾਈ ਰੱਖਣਾ ਸੌਖਾ ਹੈ।
सही। नंबर 3, सफाई रखने नाल असी तंदुरुस्त रहते हाँ। सही। आओ समझ परखिए। नंबर 1, सफाई की शुरुआत कित्थों करनी चाहिए है? अपने घर तो, अपने आले दुआले तो, अपने आप तो, अपने गुआंढ तो। सही उत्तर है अपने आप तो। नंबर 2, सानू सफाई क्यों करनी चाहिए है? सुंदरता अते स्वच्छता लई, तंदुरुस्त रहने लई, गंदगी तो छुटकारा पाउन लई, उपरोक्त सारे। सही उत्तर है उपरोक्त सारे। सस्सा प्रीति बहुत सियानी है। आओ बच्चों सेहत प्रति जागरूक कर दी इस कविता नूं ध्यान नाल सुनिए। प्रीति बहुत सियानी है, उसनू पता है किन्ना जरूरी है हर रोज बुश करना ते नहाना। हो गए जे दंद खराब, औखा हो जाऊ गन्ने चूपना ते छलियां चबाउना। प्रीति बहुत सियानी है, उसनू पता है किन्ने जरूरी ने नहा के साफ सुथरे कपड़े पाने। पसीना बदबू ते कीटाणु नाल जे हो गए बीमार ता पैनगियां दवाइयां खानियां ते टीके लगवाने। प्रीति बहुत सियानी है, उसनू पता है किन्ना जरूरी है घर नू सुंदर ते स्वच्छ बनाना। कूड़ा जे कूड़ेदान विच ना पाया तां मक्खी नाल हैजा मच्छर नाल मलेरिया है फैल जाना। प्रीति बहुत सियानी है, उसनू पता है कि किन्ना जरूरी है गली विच झाड़ू लगाना। जे ना साफ रखिया आला दुआला तां सारा कूड़ा मुड़ घर नू ही आना। प्रीति बहुत सियानी है, उसनू पता है किन्ना जरूरी है चंगियां भोजन आदतां नू अपनाना। खांदे रहे जे गंदे हत्थां नाल नंगा भोजन खराब हो जाऊ सेहत ते पै जाऊ पछताना। प्रीति बहुत सियानी है, उसनू पता है किन्ना जरूरी है हरियां सब्जियां फल ते सलाद खाना। खा के बाजारू भोजन पींदे रहे जे कोल्ड ड्रिंक ता कमजोर होनगियां अखां पवेगा चश्मा लगवाना। प्रीति बहुत सियानी है, उसनू याद है अपनी दादी दा कहना वेला रहंदे कर लो विचार क्योंकि लंघिया वेला कदे हाथ नहीं आना। किरिया एक चर्चा की प्रीति सचमुच सियानी है, जेकर हाँ तां क्यों? हाँ प्रीति सियानी है क्योंकि प्रीति शरीरक सफाई आले दुआले दी सफाई अते खान पीन दियां आदतां प्रति सुचेत होण करके ओह सियानी है। किरिया 2, प्रीति दियां चंगियां सेहत आदतां दी सूची बनाओ। ब्रश करना अते नहाना, साफ सुथरे कपड़े पाने, चीजा टकाने से रखना, आले दुआले दी सफाई रखना, पौष्टिक भोजन खाना अते बाजारू भोजन तो दूर रहना उस दियां सेहत प्रति चंगियां आदतां हन। आओ समझ परखिए। नंबर 1, प्रीति क्यों सियानी है? उसकी उम्र वध है, ओहो दूध पींदी है, ओहो सुंदर है, उसनू चंगियां आदतां दी जानकारी है। सही उत्तर है सस्सा, उसनू चंगियां आदतां दी जानकारी है। नंबर 2, गंदे कपड़े पाउण नाल की हुंदा है? बदबू आउंदी है, कीटाणु फैलदे हन, बीमारी लग जांदी है, ये सारा कुछ। सही उत्तर है सस्सा, ये सारा कुछ। इस तरह दियां होर वीडियोज लई सब्सक्राइब करो। धन्यवाद।